Welcome to Gurukul Coaching Center. This is the demonstration of electric circuit based on the voltage and current law for class 10th and plus 2. Please watch, comment, like and subscribe our channel. Thank you. First part is force. सेकेंड पार्ट इज द वोल्टेज. मान लें कि एक करंट है, दूजा बैटरी है. लाइट बल्ब जिन्ना आप चलाने है गया, स्विच ला के उन्होंने होर असी कॉम्प्लीकेट मीनस स्विच ला के उन्होंने असी फोर्स से वोल्टेज को सेपरेट करते हैं. जो भी स्विच असी ऑफ करते हैं तो वह पार्टीकल्स जोड़े आ सेम चार्ज के पार्टीकल्स है गया. वो सारे एक दूजे को रिपेल करे तो वह रिपेल करे तो वह सारे बैकवर्ड चलते हैं, स्प्रैड करते एक दूजे को पिछे न खिलार देते हैं. जिस तरह तुम देख रहे हैं सारे इको जहा डिफरेंस इको जहा टाइम के सारे पिछे न चले जाते हैं. जो भी इनू ऑफ किया जाता तो जो भी स्विच ऑफ है, स्विच क्लोज़ किया जाता, ओपन किया जाता, यह बंद हो जाते. जो क्लोज़ करा ये दोबारा फिर उस ही लूप के घूमना शुरू कर देंगे इलेक्ट्रॉन्स. मीनस जे साढ़े को बहुत सारे बल्ब है तो आप हरेक बल्ब लई एक वक्रा इंडिविजुअल स्विच लावे कि जोड़ा उन्हों पोटेंशियल जिनी चाहिए उन्नी पहुँचावे. जोड़ा बंद कर देवे वो क्लोज हो जूगा. जोड़ा असं चलावे जो तिने चल रहे हैं तो तिने जो एक भी बंद कर देने उधर इलेक्ट्रॉन पास होने बंद कर देंगे है. हाँ असी एक स्विच ला के सारिया भी बंद कर सकते. जिस तरह हूँ किया एक स्विच ऑफ हो सारे दे सारे इलेक्ट्रॉन्स पास होने बंद हो गए तो सारा कुछ बंद हो गया. इस कॉल्ड मेन स्विच. तो नंबर ऑफ चार्ज पार्टिकल जो हर सैकेंड के कितना करंट फ्लो करते हैं वो ये दिखाया कि नंबर ऑफ चार्ज पार्टिकल ईच हर एक दे बिच भी कितना. जो ही असी ये बैटरी कनैक्ट करते हैं, बैटरी ये कनैक्ट की गई, ये कनैक्ट हो गई, ये फोर्स अप्लाई हुई कि जेडे इलेक्ट्रॉन्स अपवर्ड उपर नू लैके गई तो सेम अमाउंट में जिनी असी फोर्स लाई उन्हें दोबारा उत्थे अपनी ओरिजिनल पोजिशन पर आने उन्नी ही पोटेंशियल जी वोल्टेज आ ड्रॉप की दोबारा फिर उत्थे आ गई. ये साढ़े को पोटेंशियल एनर्जी का सोर्स है. बल्ब के सेम वोल्टेज होवे, दोनों साइड के सेम वोल्टेज है, मीनस उन्होंने पोटेंशियल एनर्जी पोटेंशियल डिफरेंस इक्वल है तो कोई बल्ब ग्लो नहीं करेगा बिकॉज द पोटेंशियल डिफरेंस इज सेम. जो पोटेंशियल डिफरेंस इनक्रीज करा जो पोटेंशियल एक की घटनी दूसरे की वधेगी तो बल्ब ग्लो करना शुरू. जिदा जिदा यह वही जानी उदा उदा बल्ब ज़्यादा ग्लो करता जाता. जिदा जिदा यह वधूगी उस तरह ही ज़्यादा ग्लो कर रहा. स्विच लावे उन्ना ही साढ़े को जी पोटेंशियल आ वक्री वक्री इन हर एक बल्ब को मिलेगी. हूँ देखो तीनों ही बल्ब जोड़े है वो पैरलर सॉरी सीरीज लगे हुए हैं तो इन्हों जो एक स्विच असी ऑन किया इन दोनों की पोटेंशियल सेम हो गई. जो पोटेंशियल उन्होंने सेम हुई सेंटर वाला बल्ब ग्लो करना बंद कर गया क्योंकि वो कोल दी इलेक्ट्रॉन पास नहीं हो रहे. वो विच दी इलेक्ट्रॉन ने पास चेंज कर लिया. दोनों साइड के ए बल्ब नंबर टू तो बल्ब नंबर थ्री की वोल्टेज सेम हो गई सी. ए डिफरेंस है इसलिए फर्स्ट वाली तो थर्ड वाली ग्लो करेगी, सैकेंड वाली ऑफ हो जाएगी. जे दे विच दी कोई करंट पास नहीं करूगा
ਦੋਨੋਂ ਸਾਈਡ ਦੀ ਵੋਲਟੇਜ ਸੇਮ ਹੋਊਗੀ ਤੇ ਇਹਦਾ ਮੀਨਸ ਹੈਗਾ ਕਿ ਬਲਬ ਗਲੋ ਨਹੀਂ ਕਰੂਗਾ, ਬਲਬ ਆਫ ਹੋ ਜਾਊਗਾ। ਜੇ ਬੈਟਰੀ ਪ੍ਰੋਪਰਲੀ ਵਰਕਿੰਗ ਕਰਦੀ ਹੈ ਤਾਂ ਉਹ ਸਾਨੂੰ ਕਿੱਦਾਂ ਪਤਾ ਲੱਗਦਾ? ਉਹ ਸਾਨੂੰ ਇਸ ਤਰ੍ਹਾਂ ਪਤਾ ਲੱਗਦਾ ਕਿ ਉਹਦੇ ਵਿੱਚ ਪੋਟੈਂਸ਼ੀਅਲ ਡਿਫਰੈਂਸ ਜਿਹੜਾ ਹੈਗਾ ਉਹ ਹੋਵੇਗਾ, ਮੀਨਸ ਉਹਨਾਂ ਦੇ ਦੋਨੇ ਪਾਸੇ ਦੀ ਪੋਟੈਂਸ਼ੀਅਲ ਇਕੁਅਲ ਅਮਾਊਂਟ ਦੇ ਵਿੱਚ ਨਹੀਂ ਹੋਊਗੀ। ਜੇ ਕਹਿੰਦਾ ਇਹਦੇ ਵਿੱਚ ਦੀ ਸੇਮ ਵੋਲਟੇਜ ਡਰੋਪ ਹੋ ਰਹੀ ਹੈਗੀ ਆ ਤਿੰਨਾਂ ਪੁਆਇੰਟਸ ਦੇ ਵਿੱਚ ਵੀ, ਅਤੇ ਇਹਦੀਆਂ ਜਿਹੜੀਆਂ ਲਾਈਟਸ ਜਿਹੜੀਆਂ ਹੈਗੀਆਂ ਉਹ ਇਕੁਅਲੀ ਹੀ ਗਲੋ ਕਰਨਗੀਆਂ ਕਿਉਂਕਿ ਇਹਨਾਂ ਨੂੰ ਵੋਲਟੇਜ ਸੇਮ ਮਿਲ ਰਹੀ ਹੈਗੀ। ਜੇ ਅਸੀਂ ਕਰੰਟ ਦੀ ਗੱਲ ਕਰੀਏ ਤੇ ਕਰੰਟ ਇਹਦਾ ਮੈਜ਼ਰ ਕਰਨਾ ਤਾਂ ਕਰੰਟ ਹਰ ਇੱਕ ਪੁਆਇੰਟ ਤੇ ਡਰੋਪ ਹੋ ਰਿਹਾ ਹੈਗਾ। ਜੇ ਵੋਲਟੇਜ ਸੇਮ ਮਿਲ ਰਹੀ ਹੈਗੀ ਤਾਂ ਕਰੰਟ ਡਰੋਪ ਕਰੂਗਾ, ਕਰੰਟ ਘੱਟ ਜਾਊਗਾ ਹਰ ਇੱਕ ਪੁਆਇੰਟ ਦੇ ਉੱਤੇ। ਇਹਨੂੰ ਅਸੀਂ ਨੈਕਸਟ ਅਗਲੀ ਡੈਮੋਨਸਟ੍ਰੇਸ਼ਨ ਦੇ ਵਿੱਚ ਜ਼ਿਆਦਾ ਐਕਸਪਲੇਨ ਕਰਦੇ ਹਾਂ। ਜਿੰਨਾ ਟੋਟਲ ਕਰੰਟ ਇਹਦੇ ਵਿੱਚ ਦੀ ਬੈਟਰੀ ਦੇ ਰਹੀ ਹੈਗੀ ਆ ਉਹ ਸਾਰਿਆਂ ਨੂੰ ਐਡ ਕਰਕੇ ਦੁਬਾਰਾ ਫਿਰ ਉਨੇ ਹੀ ਇਲੈਕਟ੍ਰੋਨਸ ਉਹਦੇ ਵਿੱਚ ਦੀ ਵਾਪਸ ਆ ਰਹੇ ਹੈਗੇ ਆ। ਕਹਿੰਦਾ ਜਦੋਂ ਅਸੀਂ ਸੈਵਰਲ ਲਾਈਟ ਵੱਲ ਸੀਰੀਜ਼ ਦੇ ਵਿੱਚ ਚਲਾਵਾਂਗੇ, ਜਦੋਂ ਸੀਰੀਜ਼ ਦੇ ਵਿੱਚ ਚੱਲਣਗੇ ਤਾਂ ਕੀ ਹੋਊਗਾ ਅਤੇ ਵੋਲਟੇਜ ਜਿਹੜੀ ਹੈਗੀ ਆ ਉਹ ਘੱਟਦੀ ਜਾਣੀ ਹੈਗੀ ਆ। ਵੋਲਟੇਜ ਹਰ ਇੱਕ ਪੁਆਇੰਟ ਦੇ ਉੱਤੇ ਵੋਲਟੇਜ ਜਿਹੜੀ ਹੈਗੀ ਉਹ ਘੱਟ ਰਹੀ ਹੈਗੀ। ਜਿਹੜੇ ਪਹਿਲੇ ਪੁਆਇੰਟ 'ਤੇ ਦੇਖਿਆ ਸਾਰਿਆਂ ਦੀ ਵੋਲਟੇਜ ਡਰੋਪ ਇਕੁਅਲ ਸੀਗੀ, ਇਹਦੇ ਵਿੱਚ ਵੋਲਟੇਜ ਘੱਟ ਰਹੀ ਹੈਗੀ, ਬਟ ਕਰੰਟ ਇਕੁਅਲ ਅਮਾਊਂਟ ਦੇ ਵਿੱਚ ਆ ਰਿਹਾ। ਕਰੰਟ ਜਿਹੜਾ ਉਹ ਵੱਖਰੇ ਵੱਖਰੇ ਪਾਰਟਸ ਵਿੱਚ ਵੀ ਨਹੀਂ ਜਾ ਰਿਹਾ, ਕਰੰਟ ਇੱਕੋ ਹੀ ਥਾਂ ਫਲੋ ਕਰ ਰਿਹਾ ਹੈਗਾ, ਬਟ ਵੋਲਟੇਜ ਜਿਹੜੀ ਹੈਗੀ ਆ ਉਹ ਉਹਨਾਂ ਵਿੱਚ ਵੋਲਟੇਜ ਦਾ ਪੋਟੈਂਸ਼ੀਅਲ ਡਿਫਰੈਂਸ ਜਿਹੜਾ ਹੈਗਾ ਸਾਰਿਆਂ ਦੇ ਤਿੰਨਾਂ ਦੇ ਹਿੱਸਿਆਂ ਦੇ ਵਿੱਚ ਵੰਡਿਆ ਗਿਆ। ਸਾਰਿਆਂ ਨੂੰ ਥੋੜ੍ਹੀ ਥੋੜ੍ਹੀ ਵੋਲਟੇਜ ਮਿਲ ਰਹੀ ਹੈਗੀ, ਕਰੰਟ ਇਕੁਅਲ ਅਮਾਊਂਟ 'ਚ ਮਿਲ ਰਿਹਾ ਹੈਗਾ ਬਟ ਵੋਲਟੇਜ ਜਿਹੜੀ ਹੈਗੀ ਆ ਉਹ ਘੱਟ ਗਈ ਹੈ। ਅਤੇ ਇਹਦਾ ਮਤਲਬ ਹੈ ਕਿ ਲਾਈਟ ਇੰਨੀ ਬ੍ਰਾਈਟ ਨਹੀਂ ਹੋਊਗੀ, ਲਾਈਟ ਚਮਕੂਗੀ ਨਹੀਂ, ਲਾਈਟ ਥੋੜ੍ਹੀ ਡਿਮ ਰਹੂਗੀ। ਇਹਦਾ ਮਤਲਬ ਵੋਲਟੇਜ ਜਿਹੜੀ ਹੈਗੀ ਆ ਉਹਨੂੰ ਘੱਟ ਮਿਲ ਰਹੀ ਹੈਗੀ ਹੈ ਜੇ ਇਹ ਸਾਰੇ ਸੀਰੀਜ਼ 'ਚ ਚੱਲ ਰਿਹਾ ਹੈਗਾ। ਇਹਦਾ ਮਤਲਬ ਹੈਗਾ ਕਿ ਕਰੰਟ ਸੀਰੀਜ਼ ਦੇ ਵਿੱਚ ਸੇਮ ਰਹਿੰਦਾ ਬਟ ਵੋਲਟੇਜ ਜਿਹੜੀ ਹੈਗੀ ਆ ਉਹ ਸੀਰੀਜ਼ ਦੇ ਵਿੱਚ ਘੱਟ ਜਾਂਦੀ ਹੈਗੀ ਆ। ਹਾਂ, ਕਹਿੰਦਾ ਕਿ ਜਿੰਨਾ ਕਰੰਟ ਇੰਟਰ ਹੋ ਰਿਹਾ ਸੀ ਓਨਾ ਹੀ ਐਗਜ਼ਿਟ ਹੋ ਰਿਹਾ ਹੈਗਾ ਇਕੁਅਲ ਅਮਾਊਂਟ ਦੇ ਵਿੱਚ। ਇਹਦੇ ਕੰਪੈਰੀਟਿਵਲੀ ਆਪਾਂ ਦੂਸਰਾ ਦੇਖੀਏ ਤਾਂ ਦੇਖੋ ਉਹਦੇ ਵਿੱਚ ਸੀਗਾ ਕਿ ਵੋਲਟੇਜ ਸਾਰਿਆਂ ਦੇ ਵਿੱਚ ਸੇਮ ਸੀਗੀ ਬਟ ਕੀ ਹੈਗਾ ਕਰੰਟ ਜਿਹੜਾ ਆ ਉਹ ਇੰਟਰ ਜਿਹੜਾ ਹੋ ਰਿਹਾ ਸੀ ਐਗਜ਼ਿਟ ਉਹਦੇ ਤਿੰਨ ਸੀਗੇ। ਇਹਦਾ ਮਤਲਬ ਕਿ ਤਿੰਨ ਪਾਰਟਸ ਦੇ ਵਿੱਚ ਡਿਵਾਈਡ ਹੋ ਕੇ ਕਰੰਟ ਜਿਹੜਾ ਐਗਜ਼ਿਟ ਹੋ ਰਿਹਾ ਸੀਗਾ ਬਟ ਵੋਲਟੇਜ ਤਿੰਨਾਂ ਦੀ ਇਕੁਅਲ ਅਮਾਊਂਟ ਆ, ਉਹਨਾਂ ਦੇ ਵਿੱਚ ਜਿਹੜਾ ਪੋਟੈਂਸ਼ੀਅਲ ਡਿਫਰੈਂਸ ਆ ਉਹ ਤਿੰਨਾਂ ਦੇ ਵਿੱਚ ਇਕੁਅਲ ਸੀਗਾ। ਬਟ ਜਿਹੜੀ ਪਹਿਲੀ ਸਿਚੁਏਸ਼ਨ ਆਈ ਉਹਦੇ ਵਿੱਚ ਵੋਲਟੇਜ ਜਿਹੜੀ ਹੈਗੀ ਆ ਉਹ ਘੱਟ ਰਹੀ ਹੈਗੀ ਆ ਕਿਉਂਕਿ ਵੋਲਟੇਜ ਦੇ ਜਿਹੜੇ ਹੈਗੇ ਆ ਜਿੱਥੇ ਜਿੱਥੇ ਵੋਲਟੇਜ ਲਿਖੀ ਹੈਗੀ ਆ ਵੋਲਟੇਜ ਪਹਿਲੇ ਦੀ ਤਿੰਨਾਂ ਜ਼ਿਆਦਾ ਆ ਹਰ ਇੱਕ ਦੇ ਵਿੱਚ ਤਿੰਨਾਂ ਦੇ ਵਿੱਚ ਘੱਟ ਰਹੀ ਹੌਲੀ ਹੌਲੀ ਬਟ ਕਰੰਟ ਜਿਹੜਾ ਹੈਗਾ ਉਹ ਸੇਮ ਅਮਾਊਂਟ ਦੇ ਵਿੱਚ ਐਕਸਪੀਰੀਅੰਸ ਹੋ ਰਿਹਾ ਹੈਗਾ। ਥੈਂਕਸ ਫੋਰ ਵਾਚਿੰਗ, ਕੀਪ ਵਾਚਿੰਗ ਗੁਰੂਕੁਲ ਕੋਚਿੰਗ ਸੈਂਟਰ ਐਂਡ ਆਪਣੇ ਕਮੈਂਟ ਆਪਣੇ ਸੁਝਾਅ ਤੁਸੀਂ ਕਮੈਂਟ ਬਾਕਸ 'ਚ ਲਿਖ ਕੇ ਮੈਨੂੰ ਦੇ ਸਕਦੇ ਹੈਗੇ ਆ, ਤੁਹਾਡੇ ਕਮੈਂਟ 'ਤੇ ਜ਼ਰੂਰ ਵਰਕ ਕੀਤਾ ਜਾਊਗਾ। ਥੈਂਕ ਯੂ, ਥੈਂਕ ਯੂ ਵੈਰੀ ਮੱਚ।